हेलो जी, सत श्री अकाल। वेलकम टू माय यूट्यूब चैनल। मेरा नाम नवप्रीत है एंड आई एम वर्किंग एज अ रजिस्टर्ड नर्स इन जर्मनी। ਅੱਜ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਈ ਰੀਅਲੀ ਵਾਂਟ ਟੂ ਥੈਂਕ एवरीवन। ਤੁਸੀਂ ਚੈਨਲ ਦੀ ਲਾਸਟ ਵੀਡੀਓ ਨੂੰ ਬਹੁਤ ਅੱਛਾ ਰਿਸਪੌਂਡ ਕੀਤਾ ਐਂਡ ਅੱਜ ਆਪਾਂ ਗੱਲ ਕਰਾਂਗੇ ਕੈਂਥਨੀਸ ਪ੍ਰੂਫਿੰਗ ਬਾਰੇ। ਕੈਂਥਨੀਸ ਪ੍ਰੂਫਿੰਗ ਉਹ ਨੌਲੇਜ ਟੈਸਟ ਜੋ ਜਰਮਨ ਦੇ ਵਿੱਚ ਐਜ਼ ਅ ਰਜਿਸਟਰਡ ਨਰਸ ਕੰਮ ਕਰਨ ਦੇ ਲਈ ਸਾਨੂੰ ਕਲੀਅਰ ਕਰਨਾ ਪੈਂਦਾ ਹੈ। ਨਰਸਿੰਗ ਰਿਕਗਨਾਈਜੇਸ਼ਨ ਦੇ ਲਈ ਬਹੁਤ ਇੰਪੋਰਟੈਂਟ ਹੈ ਤੇ ਜਰਮਨ ਦੇ ਵਿੱਚ ਇਹਨੂੰ ਐਨਰਕੈਨ ਨੂੰ ਕਹਿੰਦੇ ਆ। मैं ਤੁਹਾਨੂੰ ਇਸ ਐਗਜ਼ਾਮ ਦੇ ਫਾਰਮੈਟ ਬਾਰੇ ਦੱਸੂਗੀ ਜੋ ਜਿਸ ਫਾਰਮੈਟ ਦੇ ਨਾਲ ਮੇਰਾ ਐਗਜ਼ਾਮ ਇੱਥੇ ਕੰਡਕਟ ਕਰਵਾਇਆ ਗਿਆ ਸੀ ਐਂਡ ਜੋ ਫਾਰਮੈਟ ਮੈਂ ਤੁਹਾਨੂੰ ਸ਼ੇਅਰ ਕਰੂੰਗੀ ਇਹ ਜਰਮਨ ਦੇ ਹਰੇਕ ਸਟੇਟ ਦੇ ਵਿੱਚ ਆਲਮੋਸਟ ਸੇਮ ਹੈ। ਇਹਦੇ ਵਿੱਚ ਕੋਈ ਖਾਸ ਡਿਫਰੈਂਸ ਨਹੀਂ ਹੈਗਾ। ਸੋ ਇਹ ਵੀਡੀਓ ਬਹੁਤ ਇੰਪੋਰਟੈਂਟ ਹੈ ਉਹਨਾਂ ਨਰਸਿਸ ਵਾਸਤੇ ਜਿਹੜੇ ਜਰਮਨ ਆਉਣਾ ਚਾਹੁੰਦੇ ਆ ਜਾਂ ਫਿਰ ਤੁਸੀਂ ਆਲਰੇਡੀ ਜਰਮਨ ਆ ਚੁੱਕੇ ਹੋ, ਤੁਸੀਂ ਇਹ ਐਗਜ਼ਾਮ ਪ੍ਰਿਪੇਅਰ ਕਰ ਰਹੇ ਹੋ ਤੇ ਤੁਹਾਨੂੰ ਕੋਈ ਆਈਡੀਆ ਚਾਹੀਦਾ ਕਿ ਤੁਹਾਡੇ ਕੋਲ ਇੱਕ ਰਫ ਆਈਡੀਆ ਹੋ ਜਾਵੇ ਕਿ ਇਹ ਐਗਜ਼ਾਮ ਕਿਸ ਤਰ੍ਹਾਂ ਕੰਡਕਟ ਕਰਵਾਇਆ ਜਾਂਦਾ ਹੈ, ਤੁਹਾਨੂੰ ਇਹਦੇ ਲਈ ਕਿਸ ਤਰ੍ਹਾਂ ਪ੍ਰਿਪੇਰੇਸ਼ਨ ਕਰਨੀ ਚਾਹੀਦੀ ਹੈ। ਸੋ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਕੈਂਥਨੀਸ ਪ੍ਰੂਫਿੰਗ ਦੀ ਜੇ ਮੈਂ ਗੱਲ ਕਰਾਂ, ਕੈਂਥਨੀਸ ਦਾ ਮਤਲਬ ਹੁੰਦਾ ਨੌਲੇਜ ਐਂਡ ਪ੍ਰੂਫਿੰਗ ਦਾ ਮਤਲਬ ਹੁੰਦਾ ਟੈਸਟ ਜਾਂ ਫਿਰ ਐਗਜ਼ਾਮ। ਇਹ ਜਿਹੜਾ ਟੈਸਟ ਹੈ ਦੋ ਪਾਰਟਸ ਦੇ ਵਿੱਚ ਡਿਵਾਈਡਡ ਹੁੰਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਮੁੰਦਲਿਸ਼ਾ ਪ੍ਰੂਫਿੰਗ ਦੀ ਐਂਡ ਫਿਰ ਪ੍ਰਾਕਤਿਸ਼ਾ ਪ੍ਰੂਫਿੰਗ। ਮੁੰਦਲਿਸ਼ਾ ਪ੍ਰੂਫਿੰਗ ਦਾ ਮਤਲਬ ਹੁੰਦਾ ਓਰਲ ਟੈਸਟ ਜਾਂ ਵਾਈਵਾ, ਹੈ ਨਾ, ਜਿਹਨੂੰ ਆਪਾਂ ਜਰਮਨ ਇੰਡੀਆ ਦੇ ਵਿੱਚ ਵਾਈਵਾ ਕਹਿ ਦਿੰਦੇ ਹਾਂ। ਐਂਡ ਸੈਕਿੰਡ ਪਾਰਟ ਹੈਗਾ ਪ੍ਰਾਕਤਿਸ਼ਾ ਪ੍ਰੂਫਿੰਗ, ਉਹਦੇ ਵਿੱਚ ਤੁਹਾਡੀ ਪ੍ਰੈਕਟੀਕਲ ਨੌਲੇਜ ਅਸੈਸ ਕੀਤੀ ਜਾਂਦੀ ਹੈ। ਤੇ ਜੇ ਗੱਲ ਕਰੀਏ ਸਭ ਤੋਂ ਪਹਿਲਾਂ ਮੁੰਦਲਿਸ਼ਾ ਪ੍ਰੂਫਿੰਗ ਦੀ, ਮੈਂ ਤੁਹਾਨੂੰ ਸਟੈਪ ਬਾਏ ਸਟੈਪ ਸਾਰਾ ਕਲੀਅਰ ਕਰੂੰਗੀ। ਹੁਣ ਆਪਾਂ ਸਭ ਤੋਂ ਪਹਿਲਾਂ ਮੁੰਦਲਿਸ਼ਾ ਪ੍ਰੂਫਿੰਗ ਦੀ ਗੱਲ ਕਰਾਂਗੇ। ਮੁੰਦਲਿਸ਼ਾ ਪ੍ਰੂਫਿੰਗ ਦੇ ਵਿੱਚ ਕੀ ਹੁੰਦਾ ਹੈ, ਇਹਦੇ 1 ਘੰਟੇ ਦੀ ਡਿਊਰੇਸ਼ਨ ਹੁੰਦੀ ਹੈ। ਮੁੰਦਲਿਸ਼ਾ ਪ੍ਰੂਫਿੰਗ ਦੀ ਮਤਲਬ ਤੁਹਾਡੇ ਓਰਲ ਟੈਸਟ ਦੀ 1 ਘੰਟੇ ਦੀ ਡਿਊਰੇਸ਼ਨ ਹੁੰਦੀ ਹੈ। ਸਭ ਤੋਂ ਪਹਿਲਾਂ 10 ਮਿੰਟ ਤੁਹਾਨੂੰ ਐਗਜ਼ਾਮ ਤੋਂ ਪਹਿਲਾਂ ਪ੍ਰਿਪਰੇਸ਼ਨ ਲਈ ਦਿੱਤੇ ਜਾਂਦੇ ਆ। ਮੈਂ ਤੁਹਾਨੂੰ ਸੇਮ ਐਕਸਪਲੇਨ ਕਰਦੀ ਹਾਂ ਜਿਸ ਤਰ੍ਹਾਂ ਮੇਰਾ ਐਗਜ਼ਾਮ ਹੋਇਆ ਸੀ। ਐਗਜ਼ਾਮੀਨੇਸ਼ਨ ਹਾਲ ਦੇ ਬਿਲਕੁਲ ਨਾਲ ਇੱਕ ਰੂਮ ਹੁੰਦਾ, ਉੱਥੇ ਸਾਨੂੰ ਲੈ ਕੇ ਜਾਂਦੇ ਆ ਤੁਹਾਡੇ ਪ੍ਰਿਪਰੇਸ਼ਨ ਟਾਈਮ ਦੇ ਵਿੱਚ ਜੋ 15 ਮਿੰਟਸ ਦਾ ਟਾਈਮ ਹੁੰਦਾ। ਸਭ ਤੋਂ ਪਹਿਲਾਂ ਤੁਸੀਂ ਜਾਣਦੇ ਆ ਤੁਹਾਡੇ ਸਾਹਮਣੇ ਕੁਛ 10 ਸੈੱਟ ਆਫ ਪੇਪਰਸ ਪਏ ਹੁੰਦੇ ਆ। ਫੋਰ ਐਗਜ਼ਾਮਪਲ ਵੈਸੇ 7 to 8 10 ਇੰਨੇ ਹੀ ਐਗਜ਼ਾਮ ਮਤਲਬ ਸੈੱਟ ਆਫ ਪੇਪਰਸ ਹੁੰਦੇ ਆ। ਜੇ ਮੈਂ ਆਪਣੇ ਐਗਜ਼ਾਮ ਦੀ ਗੱਲ ਕਰਾਂ ਤਾਂ ਸਾਡੇ ਸਾਹਮਣੇ ਕੁਛ 7 ਪੇਪਰ ਸੀਗੇ ਤੇ ਉਹ ਜਿਹੜੇ ਪੇਪਰਸ ਹੁੰਦੇ ਆ ਉਹਦੇ ਉੱਪਰ ਪ੍ਰੋਪਰ ਕੇਸ ਸਟੱਡੀਜ਼ ਹੁੰਦੀਆਂ ਨੇ, ਪੇਸ਼ੈਂਟ ਦੀ ਡਿਜ਼ੀਜ਼ ਕੰਡੀਸ਼ਨ, ਕੰਪਲੀਕੇਸ਼ਨਸ, ਫਰਦਰ ਸਾਰਾ ਕੁਛ ਤੇ ਕੁਐਸਚਨਸ ਵੀ ਤੁਹਾਡੇ ਉਹੀ ਮਤਲਬ ਕੇਸ ਸਟੱਡੀ ਦੇ ਵਿੱਚ ਲਿਖੇ ਹੁੰਦੇ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਇੱਕ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਤੁਹਾਡੇ ਕੋਲ ਇੱਥੇ ਇੱਕ ਚਾਂਸ ਹੁੰਦਾ ਹੈ। ਫੋਰ ਐਗਜ਼ਾਮਪਲ ਤੁਹਾਡੇ ਸਾਹਮਣੇ ਜਿਹੜੇ ਪੇਪਰਸ ਪਏ ਆ, ਤੁਸੀਂ ਉਹਨਾਂ 'ਚੋਂ ਕੋਈ ਇੱਕ ਪੇਪਰ ਚੂਜ਼ ਕਰ ਲਿਆ ਐਂਡ ਤੁਹਾਨੂੰ ਉਹ ਖੋਲ੍ਹ ਕੇ ਦਿਖਾ ਦਿੱਤਾ ਜਾਂਦਾ ਹੈ ਕਿ ਇਹ ਕਿਹੜੀ ਡਿਜ਼ੀਜ਼ ਦੇ ਰਿਲੇਟਡ ਹੈ ਕੇਸ ਸਟੱਡੀ। ਜੇ ਤੁਹਾਡੀ ਉਹ ਡਿਜ਼ੀਜ਼ ਪ੍ਰੋਪਰ ਤਰੀਕੇ ਨਾਲ ਤੁਸੀਂ ਨਹੀਂ ਤਿਆਰ ਕੀਤੀ ਹੋਈ, ਮਤਲਬ ਤੁਸੀਂ ਉਹਦੇ ਬਾਰੇ ਨਹੀਂ ਪ੍ਰਜੈਂਟ ਕਰ ਸਕਦੇ, ਤਾਂ ਤੁਸੀਂ ਉਹ ਥੀਮਾ ਚੇਂਜ ਕਰ ਸਕਦੇ ਹੋ, ਉਹ ਟੌਪਿਕ ਤੁਸੀਂ ਚੇਂਜ ਕਰ ਸਕਦੇ ਹੋ ਕਿ ਆਈ ਵਾਂਟ ਟੂ ਟੇਕ ਅਨਦਰ ਥੀਮਾ, ਰਾਈਟ। ਤੇ ਫਿਰ ਤੁਹਾਡੇ ਕੋਲ ਸੈਕਿੰਡ ਪੇਪਰ ਹੁੰਦਾ ਤੇ ਮੰਨ ਲਓ ਜੇ ਉਹ ਸੈਕਿੰਡ ਪੇਪਰ ਵੀ ਤੁਹਾਨੂੰ ਚੰਗੀ ਤਰ੍ਹਾਂ ਨਹੀਂ ਆਉਂਦਾ ਤੇ ਹੁਣ ਤੁਹਾਡਾ ਦਿਲ ਕਰ ਰਿਹਾ ਕਿ ਮੈਂ ਫਸਟ ਪੇਪਰ ਲੈ ਲਾਂ, ਮੈਂ ਸੈਕਿੰਡ ਪੇਪਰ ਨਹੀਂ ਅਟੈਂਪਟ ਕਰਨਾ, ਤਾਂ ਤੁਸੀਂ ਇੱਦਾਂ ਨਹੀਂ ਕਰ ਸਕਦੇ। ਜੋ ਤੁਸੀਂ ਫਸਟ ਪੇਪਰ ਲੀਵ ਕਰਤਾ ਹੁਣ ਉਹ ਤੁਸੀਂ ਦੁਬਾਰਾ ਨਹੀਂ ਲੈ ਸਕਦੇ। ਸੈਕਿੰਡ ਜਿਹੜਾ ਥੀਮਾ ਤੁਸੀਂ ਲਿਆ ਵਾ ਉਹ ਤੁਹਾਨੂੰ ਆਉਂਦਾ ਚਾਹੇ ਨਹੀਂ ਆਉਂਦਾ, ਤੁਹਾਨੂੰ ਉਹੀ ਐਗਜ਼ਾਮ ਦੇ ਵਿੱਚ ਪ੍ਰਿਪੇਅਰ ਕਰਨਾ ਪੈਂਦਾ। ਸੋ ਮੋਸਟ ਆਫ ਸਟੂਡੈਂਟਸ ਫਿਰ ਕੀ ਕਰਦੇ ਆ, ਜਿਹੜਾ ਫਸਟ ਪੇਪਰ ਆ ਜਾਂਦਾ ਜੇ ਉਹ ਥੋੜ੍ਹਾ ਬਹੁਤ ਟਫ ਵੀ ਹੁੰਦਾ ਉਹ ਲੈ ਲੈਂਦੇ ਆ ਤਾਂ ਕਿ ਇਹ ਨਾ ਹੋਵੇ ਕਿ ਜਿਹੜਾ ਸੈਕਿੰਡ ਤੁਸੀਂ ਥੀਮਾ ਚੂਜ਼ ਕਰੋ ਉਹ ਉਹਦੇ ਤੋਂ ਵੀ ਟਫ ਹੋ ਗਏ ਤੇ ਤੁਸੀਂ ਬਿਲਕੁਲ ਹੀ ਨਹੀਂ ਬੋਲ ਸਕਦੇ ਉਹਦੇ 'ਤੇ। ਤੇ ਇਹ ਤਾਂ ਹੋ ਗਿਆ ਤੁਹਾਡਾ ਥੀਮਾ ਚੂਜ਼ ਕਰਨ ਦਾ ਤਰੀਕਾ ਕਿ ਤੁਸੀਂ ਉੱਥੇ ਕਿਸ ਤਰ੍ਹਾਂ ਇੱਕ ਪ੍ਰੋਪਰ ਟੌਪਿਕ ਚੂਜ਼ ਕਰਦੇ ਆ। ਤੇ ਫਿਰ ਤੁਹਾਨੂੰ ਜਿਹੜੇ 10 ਮਿੰਟਸ ਮਿਲਦੇ ਆ, ਇਹੀ 10-15 ਮਿੰਟਸ, ਇਹਦੇ ਵਿੱਚ ਤੁਸੀਂ ਉਹ ਕੇਸ ਸਟੱਡੀ ਨੂੰ ਖੋਲ੍ਹਦੇ ਹੋ। ਉਹਦੇ ਉੱਪਰ ਜੋ ਵੀ ਲਿਖਿਆ ਹੁੰਦਾ ਉਹ ਸਾਰਾ ਤੁਸੀਂ 10 ਮਿੰਟਸ ਦੇ ਵਿੱਚ ਥੋਰੋ ਰੀਡ ਕਰ ਸਕਦੇ ਹੋ। ਤੁਹਾਨੂੰ ਇੱਕ ਪੈਨ ਪੈਨਸਿਲ ਦਿੱਤਾ ਜਾਂਦਾ, ਪੇਪਰ ਦਿੱਤਾ ਜਾਂਦਾ, ਤੁਸੀਂ ਉਹਦੇ ਉੱਪਰ ਕੁਝ ਮੇਨ ਪੁਆਇੰਟਸ ਨੋਟ ਡਾਊਨ ਕਰ ਸਕਦੇ ਹੋ, ਠੀਕ ਹੈ। ਕੁਐਸਚਨਸ ਵਗੈਰਾ ਸਾਰਾ ਦੇਖ ਸਕਦੇ ਹੋ। ਤੁਹਾਡੇ ਕੋਲ 15 ਮਿੰਟਸ ਦੇ ਵਿੱਚ ਟਾਈਮ ਹੁੰਦਾ ਕੇਸ ਸਟੱਡੀ ਨੂੰ ਰੀਡ ਕਰਨ ਦਾ, ਸਮਝਣ ਦਾ, ਕੁਐਸਚਨ ਨੂੰ ਸਮਝਣ ਦਾ, ਠੀਕ ਹੈ। ਇਹ 15 ਮਿੰਟ ਖਤਮ ਹੋਣ ਤੋਂ ਬਾਅਦ ਹੁੰਦਾ ਤੁਹਾਡਾ ਓਰਲ ਟੈਸਟ ਸਟਾਰਟ, ਜਿਹਨੂੰ ਮੁੰਦਲਿਸ਼ਾ ਪ੍ਰੂਫਿੰਗ ਕਹਿੰਦੇ ਆ ਤੇ ਜੋ 45 ਮਿੰਟਸ ਦਾ ਹੁੰਦਾ, ਮਤਲਬ 45 ਮਿੰਟਸ ਦੀ ਡਿਊਰੇਸ਼ਨ ਹੁੰਦੀ ਆ ਓਰਲ ਐਗਜ਼ਾਮ ਦੀ, ਵਾਈਵਾ ਦੀ। ਤੁਸੀਂ 45 ਮਿੰਟਸ ਐਗਜ਼ਾਮੀਨਰਸ ਦੇ ਸਾਹਮਣੇ ਬਿਲਕੁਲ ਹੋਰ ਕੋਈ ਲੈਂਗੁਏਜ ਨਹੀਂ ਬੋਲਣੀ, ਸਿਰਫ ਜਰਮਨ ਲੈਂਗੁਏਜ ਦੇ ਵਿੱਚ ਗੱਲ ਕਰਨੀ ਆ। ਤੇ ਮੈਂ ਆਪਣੀ ਗੱਲ ਕਰਾਂ
ਤਾਂ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ 2 ਟੀਚਰ ਸੀਗੇ ਜਿਨ੍ਹਾਂ ਨੂੰ ਮੈਂ ਪਹਿਲਾਂ ਤੋਂ ਜਾਣਦੀ ਸੀ, ਅਤੇ 2 ਐਗਜ਼ਾਮੀਨਰ ਸੀ ਜੋ ਬਾਹਰੋਂ ਆਏ ਸੀ, ਅਤੇ ਇੱਕ ਸੈਕਟਰੀਏਟ ਮੈਮ ਸੀਗੇ ਜਿਨ੍ਹਾਂ ਦਾ ਕੰਮ ਸੀਗਾ ਜੋ ਉਹ ਮੇਰੇ ਤੋਂ ਕੁਐਸਚਨ ਪੁੱਛਦੇ ਆ ਉਹ ਵੀ ਨੋਟ ਡਾਊਨ ਕਰਦੇ ਸੀ, ਅਤੇ ਜੋ ਮੈਂ ਆਨਸਰ ਕਰ ਰਹੀ ਹਾਂ ਉਹ ਵੀ ਨੋਟ ਡਾਊਨ ਕਰ ਰਹੇ ਸੀ, ਤਾਂ ਕਿ ਮਤਲਬ ਜਦੋਂ ਰਿਜ਼ਲਟ ਉਹਨਾਂ ਨੇ ਮਤਲਬ ਮੇਰਾ ਰਿਜ਼ਲਟ ਦੱਸਣਾ ਵਾ ਅਤੇ ਉਹ ਹੈਲਪ ਹੋ ਸਕੇ ਉਸ ਚੀਜ਼ ਤੋਂ। ਅਤੇ ਇਹ ਹੁੰਦਾ ਪ੍ਰੋਪਰ ਫੋਰਮੈਟ ਹੈ ਨਾ। ਅਤੇ ਮੈਂ ਆਪਣੇ ਟੋਪਿਕ ਦੀ ਗੱਲ ਕਰਾਂ, ਮੇਰਾ ਟੋਪਿਕ ਇਲੀਓਸਮਿਥ ਐਪੈਂਡਿਸਿਟਿਸ ਸੀਗਾ। ਐਂਡ ਹੁਣ ਆਪਾਂ ਗੱਲ ਕਰਦੇ ਹਾਂ ਕਿ ਵਾਈਵਾ ਹੁੰਦਾ ਕਿੱਦਾਂ। ਤੁਸੀਂ ਸਭ ਤੋਂ ਪਹਿਲਾਂ ਜਾਣਦੇ ਹੋ ਤੁਹਾਨੂੰ ਬੈਠਣ ਲਈ ਕਿਹਾ ਜਾਂਦਾ, ਇੱਕ ਪ੍ਰੋਪਰ ਸੀਟ ਹੁੰਦੀ ਹੈ, ਬਾਕੀ ਸਾਰੇ ਐਗਜ਼ਾਮੀਨਰ ਤੁਹਾਡੇ ਸਾਹਮਣੇ ਬੈਠੇ ਹੁੰਦੇ ਆ, ਅਤੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਆਪਣਾ ਜੋ ਥੀਮਾ ਆ, ਤੁਹਾਡੀ ਕੇਸ ਸਟੱਡੀ ਆ, ਉਹਨੂੰ ਐਕਸਪਲੇਨ ਕਰੋ ਆਪਣੇ ਵਰਡਸ ਦੇ ਵਿੱਚ। ਤੁਸੀਂ ਸਾਰੀ ਜਰਮਨ ਯੂਜ਼ ਕਰਨੀ ਆ, ਉੱਤੇ ਤੁਸੀਂ ਇੰਗਲਿਸ਼ ਜਾਂ ਫਰੈਂਚ ਹੋਰ ਕੋਈ ਲੈਂਗੁਏਜ ਯੂਜ਼ ਨਹੀਂ ਕਰ ਸਕਦੇ। ਫਿਰ ਤੁਸੀਂ ਆਪਣੇ ਵਰਡਸ ਦੇ ਵਿੱਚ ਜੋ ਵੀ ਕੇਸ ਸਟੱਡੀ ਤੁਹਾਨੂੰ ਜੋ ਵੀ ਸਮਝ ਆਇਆ ਤੁਸੀਂ ਉਹਨਾਂ ਨੂੰ ਦੱਸੋਗੇ, ਠੀਕ ਹੈ। ਫਿਰ ਤੁਹਾਡੇ ਤੋਂ ਕੁਐਸਚਨਸ ਪੁੱਟ ਕੀਤੇ ਜਾਂਦੇ ਆ, ਲਾਈਕ ਜਿਵੇਂ ਮੇਰਾ ਟੋਪਿਕ ਹੈ, ਫਿਰ ਮੇਰੇ ਤੋਂ ਪੁੱਛਿਆ ਜਾਏਗਾ ਕਿ ਇਲੀਅਸ ਹੁੰਦਾ ਕੀ ਹੈ, ਐਪੈਂਡਿਸਿਟਿਸ ਕੀ ਹੁੰਦਾ ਹੈ, ਠੀਕ ਹੈ, ਇਹਦੀਆਂ ਕੰਪਲੀਕੇਸ਼ਨਸ ਕੀ ਹੋ ਸਕਦੀਆਂ ਨੇ, ਕਾਜ਼ਿਸ ਕੀ ਹੋ ਸਕਦੇ ਆ, ਰਿਸਕ ਫੈਕਟਰ ਕੀ ਹੋ ਸਕਦੇ ਆ, ਜਾਂ ਫਿਰ ਇਹਦੀ ਥੈਰੇਪੀ ਕੀ ਹੋ ਸਕਦੀ ਆ, ਲਾਈਕ ਟਰੀਟਮੈਂਟ, ਹੈ ਨਾ। ਲਾਈਕ ਜੇ ਤੁਹਾਡਾ ਕੇਸ ਸਟੱਡੀ ਦੇ ਵਿੱਚ ਜੋ ਵੀ ਸਟੋਰੀ ਲਿਖੀ ਹੈ ਕਿ ਜੇ ਤੁਹਾਡੇ ਪੇਸ਼ੈਂਟ ਨੂੰ ਆਹ ਵਾਲੀ ਕੰਪਲੀਕੇਸ਼ਨ ਆ, ਤੁਸੀਂ ਐਜ਼ ਅ ਨਰਸ ਉਹਨੂੰ ਕਿੱਦਾਂ ਟਰੀਟ ਕਰੋਗੇ ਜਾਂ ਫਿਰ ਕਿੱਦਾਂ ਕਾਉਂਸਲਿੰਗ ਕਰੋਗੇ। ਇਹ ਤਾਂ ਹੋ ਜਾਂਦੇ ਆ ਸਾਰੇ ਕੇਸ ਸਟੱਡੀ ਨੂੰ ਰਿਲੇਟਿਡ ਕੁਐਸਚਨਸ, ਹੈ ਨਾ। ਕੇਸ ਸਟੱਡੀ ਨੂੰ ਲੈ ਕੇ ਜਿੰਨੇ ਵੀ ਰਿਲੇਟਿਡ ਕੁਐਸਚਨਸ ਹੁੰਦੇ ਆ। ਐਂਡ ਉਸ ਤੋਂ ਬਿਨਾਂ ਇੱਥੇ ਬਹੁਤ ਜ਼ਿਆਦਾ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਕੀਤੀਆਂ ਜਾਂਦੀਆਂ। ਕੁਛ ਲਾਈਕ ਲੀਗਲ ਡਾਕੂਮੈਂਟੇਸ਼ਨ ਇੱਥੇ ਬਹੁਤ ਹੁੰਦੀ ਆ ਪੇਸ਼ੈਂਟ ਨੂੰ ਲੈ ਕੇ, ਕਿ ਪੇਸ਼ੈਂਟ ਦੀ ਜਿਹੜੀ ਲਿਵਿੰਗ ਵਿਲ ਆ ਜਾਂ ਫਿਰ ਪੇਸ਼ੈਂਟ ਦੀ ਪਾਵਰ ਆਫ ਅਟਰਨੀ ਆ, ਇੱਦਾਂ ਦੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਕੁਐਸਚਨਸ ਪੁੱਛੇ ਜਾਂਦੇ ਆ। ਪੇਸ਼ੈਂਟ ਦੀ ਕੌਨਫੀਡੈਂਸ਼ੀਅਲਿਟੀ ਨੂੰ ਲੈ ਕੇ ਕੁਐਸਚਨਸ ਪੁੱਛੇ ਜਾਂਦੇ ਆ। ਇੱਥੇ ਜੋ ਜਰਮਨ ਦੇ ਵਿੱਚ ਰੂਲਸ ਹੀ ਜੋ ਮਤਲਬ ਇੰਸ਼ੋਰੈਂਸਿਸ ਵਗੈਰਾ, ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜੋ ਤੁਹਾਡੇ ਤੋਂ ਐਗਜ਼ਾਮ ਦੇ ਵਿੱਚ ਪੁੱਛੀਆਂ ਜਾ ਸਕਦੀਆਂ। ਅਤੇ ਕੁਛ ਰਿਲੇਟਿਡ ਕੁਐਸਚਨਸ ਬਹੁਤ ਜ਼ਿਆਦਾ ਸਾਨੂੰ ਕਈ ਵਾਰ ਤੰਗ ਕਰ ਲੈਂਦੇ ਆ ਕਿ ਲਾਈਕ ਐਗਜ਼ਾਮ ਦੇ ਵਿੱਚ ਕੋਈ ਡਿਜ਼ੀਜ਼ ਨੂੰ ਲੈ ਕੇ ਤੁਸੀਂ ਕੋਈ ਆਨਸਰ ਕਰਦੇ ਹੋ, ਫਿਰ ਉਹ ਤੁਹਾਡੇ ਹੀ ਆਨਸਰ ਤੋਂ ਤੁਹਾਨੂੰ ਕੁਐਸਚਨਸ ਪੁੱਛਣੇ ਸਟਾਰਟ ਕਰ ਦਿੰਦੇ ਆ। ਓਕੇ, ਜੇ ਤੁਸੀਂ ਆਹ ਜਵਾਬ ਦਿੱਤਾ ਅਤੇ ਕਿੱਦਾਂ। ਸੋ ਇਹ ਤੁਹਾਨੂੰ ਵਾਈਵਾ ਵੈਸੇ ਪਤਾ ਹੀ ਆ, ਆਪਾਂ ਨਰਸਿੰਗ ਦੇ ਸਟੂਡੈਂਟਸ ਨੇ ਪਹਿਲਾਂ ਬਹੁਤ ਜ਼ਿਆਦਾ ਵਾਈਵਾਸ ਦਿੱਤੇ ਹੁੰਦੇ ਆ। ਨਰਸਿੰਗ 4 ਸਾਲ ਆਪਾਂ ਕੀਤੀ, ਸਾਨੂੰ ਪਤਾ ਆ। ਅਤੇ ਉਹ ਵੀ ਸੇਮ ਹੀ ਹੁੰਦਾ ਇੱਥੇ ਵੀ ਜੋ ਹੁੰਦਾ, ਬਟ ਥੋੜ੍ਹਾ ਜਿਹਾ ਲੈਂਗੁਏਜ ਕਰਕੇ ਸਾਨੂੰ ਟਫ ਲੱਗਦਾ। ਬਟ ਜੇ ਤੁਸੀਂ ਚੰਗੀ ਤਰ੍ਹਾਂ ਪ੍ਰੀਪੇਅਰ ਕਰਦੇ ਹੋ ਆਪਣੇ ਆਪ ਨੂੰ ਤਾਂ ਬਿਲਕੁਲ ਕਲੀਅਰ ਕਰ ਸਕਦੇ ਹੋ। ਇਹ ਬਹੁਤ ਬਹੁਤ ਈਜ਼ੀ ਆ, ਪਰ ਇਹ ਨਹੀਂ ਹੈ ਕਿ ਬਹੁਤ ਜ਼ਿਆਦਾ ਟਫ ਆ। ਕਈ ਸਟੂਡੈਂਟਸ ਨੇ ਇਹਨੂੰ ਇੰਨਾ ਟਫ ਬਣਾ ਤਾ ਆ ਕਿ ਇਹ ਬਿਲਕੁਲ ਮਤਲਬ ਕਲੀਅਰ ਹੋਣਾ ਇੰਪੋਰਟੈਂਟ, ਮਤਲਬ ਇੰਪੋਸੀਬਲ ਆ ਸਾਡੇ ਲਈ। 2 ਅਟੈਂਪਟਸ ਆ, ਅਸੀਂ ਨਹੀਂ ਕਰ ਪਾਵਾਂਗੇ, ਇੱਦਾਂ ਦਾ ਕੁਛ ਨਹੀਂ ਹੈਗਾ। ਦੇਖੋ, ਤੁਹਾਨੂੰ ਪ੍ਰੋਪਰ ਟਾਈਮ ਦਿੱਤਾ ਜਾਂਦਾ, 3 ਮਹੀਨੇ ਦਾ ਸਾਡੇ ਕੋਲ ਟਾਈਮ ਹੁੰਦਾ। ਅਸੀਂ ਸਾਰੀਆਂ ਡਿਜ਼ੀਜ਼ ਕੰਡੀਸ਼ਨਸ ਸਾਰੀਆਂ ਆਲਰੇਡੀ ਅਸੀਂ ਨਰਸਿੰਗ ਦੇ ਵਿੱਚ ਸਭ ਕੁਛ ਪੜ੍ਹਿਆ ਹੁੰਦਾ। ਰੀਡ ਮਤਲਬ ਸਾਨੂੰ ਇੱਥੇ ਲੋੜ ਹੁੰਦੀ ਹੈ ਸਿਰਫ ਉਹ ਚੀਜ਼ਾਂ ਨੂੰ ਜਰਮਨ ਦੇ ਵਿੱਚ ਟਰਾਂਸਲੇਟ ਕਰਨ ਦੀ, ਜਾਂ ਫਿਰ ਆਪਣੀ ਜਰਮਨ ਜਿਹੜੀ ਮੈਡੀਕਲ ਟਰਮੀਨੋਲੋਜੀ ਆ ਉਹਨੂੰ ਥੋੜ੍ਹਾ ਜਿਹਾ ਇੰਪਰੂਵ ਕਰਨ ਦੀ ਲੋੜ ਹੁੰਦੀ ਆ। ਤੁਸੀਂ ਡੈਫੀਨੇਟਲੀ ਇਹ ਐਗਜ਼ਾਮ ਕਲੀਅਰ ਕਰ ਸਕਦੇ ਹੋ ਜੇ ਤੁਸੀਂ ਹਾਰਡ ਵਰਕ ਕਰਦੇ ਹੋ। ਮੈਂ ਇਹ ਨਹੀਂ ਕਹਿ ਰਹੀ ਕਿ ਤੁਸੀਂ ਬਿਨਾਂ ਪੜ੍ਹੇ ਇਹ ਐਗਜ਼ਾਮ ਕਲੀਅਰ ਕਰ ਲਓਗੇ, ਤੁਹਾਨੂੰ ਜ਼ਰੂਰ ਪੜ੍ਹਨਾ ਪੈਣਾ। ਇਹ ਨਹੀਂ ਹੈ ਕਿ ਇੰਪੋਸੀਬਲ ਹੀ ਹੈ ਕਿ ਤੁਸੀਂ ਨਹੀਂ ਕਰ ਸਕਦੇ, ਇੱਦਾਂ ਦਾ ਕੁਛ ਨਹੀਂ ਹੈ। ਜੇ ਤੁਸੀਂ ਮਿਹਨਤ ਕਰੋਗੇ ਤੁਸੀਂ ਡੈਫੀਨੇਟਲੀ ਕਲੀਅਰ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਤੁਹਾਨੂੰ ਮਤਲਬ ਜਦੋਂ ਤੁਹਾਡਾ ਪੇਪਰ ਕੰਪਲੀਟ ਹੋ ਜਾਂਦਾ ਹੈ, 45 ਮਿੰਟਸ ਤੁਹਾਨੂੰ ਪਤਾ ਵੀ ਨਹੀਂ ਲੱਗਦੇ ਕਿੱਦਾਂ ਪੂਰੇ ਹੋ ਜਾਂਦੇ ਆ। ਅਤੇ ਫਿਰ ਤੁਹਾਨੂੰ ਕਿਹਾ ਜਾਂਦਾ ਕਿ ਤੁਸੀਂ ਹਾਲ ਦੇ ਬਾਹਰ ਵੇਟ ਕਰੋ, ਮਤਲਬ ਨਾਲ ਦੀ ਨਾਲ ਹੀ ਤੁਹਾਨੂੰ ਰਿਜ਼ਲਟ ਦੱਸ ਦਿੰਦੇ ਆ। ਅਤੇ ਫਿਰ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਦੁਬਾਰਾ ਬੁਲਾਇਆ ਜਾਂਦਾ। ਫਿਰ ਤੁਹਾਨੂੰ ਕਿਹਾ ਜਾਂਦਾ ਕਿ ਤੁਸੀਂ ਐਗਜ਼ਾਮ ਦਿੱਤਾ, ਤੁਸੀਂ ਦੱਸੋ ਤੁਸੀਂ ਕੀ ਗਲਤੀਆਂ ਕੀਤੀਆਂ ਨੇ, ਮਤਲਬ ਤੁਸੀਂ ਕੀ ਚੰਗਾ ਕਰ ਸਕਦੇ ਸੀ, ਕਿਹੜੇ ਟੌਪਿਕ ਨੂੰ ਤੁਸੀਂ ਗਲਤ ਅਟੈਂਪਟ ਕੀਤਾ। ਮਤਲਬ ਤੁਹਾਨੂੰ ਸੈਲਫ ਇਵੈਲੂਏਸ਼ਨ ਦੇ ਲਈ ਕਿਹਾ ਜਾਂਦਾ ਵਾ। ਇਹ ਜਰਮਨ ਦੇ ਵਿੱਚ ਪ੍ਰੂਫਿੰਗ ਤੋਂ ਪਹਿਲਾਂ ਬਹੁਤ ਇੰਪੋਰਟੈਂਟ ਹੈ ਇਹ ਚੀਜ਼, ਇੱਥੇ ਇੱਦਾਂ ਹੀ ਹੁੰਦਾ ਵਾ। ਅਤੇ ਇਹਨੂੰ ਵੈਸੇ ਰਿਫਲੈਕਸ਼ਨਸ ਗੇਸਪ੍ਰੇਸ਼ ਕਹਿੰਦੇ ਆ ਜਰਮਨ ਦੇ ਵਿੱਚ, ਸੈਲਫ ਇਵੈਲੂਏਸ਼ਨ ਨੂੰ। ਅਤੇ ਫਿਰ ਤੁਹਾਨੂੰ ਪਤਾ ਹੁੰਦਾ ਤੁਸੀਂ ਐਗਜ਼ਾਮ ਦਿੱਤਾ, ਤੁਸੀਂ ਕੀ ਗਲਤੀ ਕੀਤੀ ਹੈ ਕੀ ਨਹੀਂ, ਤੁਸੀਂ ਸਾਰਾ ਆਪਣੇ ਆਪ ਦੱਸੋ ਉਹਨਾਂ ਨੂੰ। ਜੋ ਵੀ ਤੁਹਾਨੂੰ ਸਮਝ ਆਉਂਦਾ ਉਹ 'ਤੇ ਤੁਸੀਂ ਬੋਲ ਸਕਦੇ ਹੋ। ਐਂਡ ਨਾਲ ਹੀ ਫਿਰ ਉਹ ਤੁਹਾਨੂੰ ਦੱਸ ਦਿੰਦੇ ਆ ਕਿ ਤੁਸੀਂ ਐਗਜ਼ਾਮ ਕਲੀਅਰ ਕਰ ਲਿਆ ਵਾ ਜਾਂ ਫਿਰ ਤੁਹਾਨੂੰ ਦੁਬਾਰਾ ਐਗਜ਼ਾਮ ਮਤਲਬ ਦੇਣਾ ਪੈਣਾ। ਸੋ ਦੈਟ ਵਾਜ਼ ਆਲ ਅਬਾਊਟ ਮੁੰਦਲਿਸ਼ਾ ਪ੍ਰੂਫਿੰਗ ਵਾਈਵਾ, ਠੀਕ ਹੈ ਜੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਪ੍ਰਾਕਟਿਸ਼ਾ ਪ੍ਰੂਫਿੰਗ ਦੀ। ਪ੍ਰਾਕਟਿਸ਼ਾ ਪ੍ਰੂਫਿੰਗ ਮਤਲਬ ਕਿ ਪ੍ਰੈਕਟੀਕਲ ਐਗਜ਼ਾਮ, ਅਤੇ ਇਹਦੀ ਜੇ ਡਿਊਰੇਸ਼ਨ ਦੀ ਗੱਲ ਕਰੀਏ, ਇਹ 2 ਦਿਨ ਲੱਗ ਜਾਂਦੇ ਇਸ ਐਗਜ਼ਾਮ ਨੂੰ। ਫਸਟ ਡੇ ਪ੍ਰੈਪਰੇਸ਼ਨ ਦੇ ਲਈ ਹੁੰਦਾ ਵਾ ਕਿ ਮਤਲਬ ਤੁਹਾਨੂੰ ਹੌਸਪੀਟਲ ਲੈ ਕੇ ਜਾਂਦੇ ਆ, ਉੱਥੇ ਤੁਹਾਨੂੰ ਪ੍ਰੋਪਰ ਪੇਸ਼ੈਂਟਸ ਦਿੱਤੇ ਜਾਂਦੇ ਆ ਕਿ ਆਹ 2 ਜਾਂ 3 ਪੇਸ਼ੈਂਟਸ ਦੇ ਉੱਪਰ ਤੁਸੀਂ
ਕੱਲ੍ਹ ਨੂੰ ਪ੍ਰੋਸੀਜਰ ਐਕਸਪਲੇਨ ਕਰਨੇ ਆ, ਪ੍ਰੋਸੀਜਰਸ ਪਰਫੋਰਮ ਕਰਨੇ ਆ, ਠੀਕ ਹੈ। ਤੁਹਾਨੂੰ ਟਾਈਮ ਦਿੱਤਾ ਜਾਂਦਾ ਪੇਸ਼ੈਂਟ ਨਾਲ ਗੱਲ ਕਰਨ ਦਾ। ਤੁਸੀਂ ਹਿਸਟਰੀ ਮਤਲਬ ਲੈ ਸਕਦੇ ਹੋ, ਮੈਡੀਕਲ ਹਿਸਟਰੀ, ਪੇਸ਼ੈਂਟ ਦੀ ਫੈਮਿਲੀ ਹਿਸਟਰੀ ਵਗੈਰਾ, ਜੋ ਵੀ ਨੀਡਡ ਡਾਕੂਮੈਂਟਸ ਹੁੰਦੇ ਆ ਉਹ ਤੁਹਾਨੂੰ ਪ੍ਰੋਵਾਈਡ ਕੀਤੇ ਜਾਂਦੇ ਆ। ਤੁਸੀਂ ਉਹਦੇ ਤੋਂ ਸਾਰਾ ਡਾਟਾ ਕਲੈਕਟ ਕਰ ਸਕਦੇ ਹੋ। ਅਤੇ ਪੇਸ਼ੈਂਟ ਦੇ ਡਾਇਗਨੋਸ ਅਤੇ ਉਹਨਾਂ ਦੀਆਂ ਪ੍ਰੋਬਲਮਸ ਕਰੰਟ ਜੋ ਜਿਹਦੇ ਕਰਕੇ ਉਹ ਹੌਸਪੀਟਲ ਦੇ ਵਿੱਚ ਐਡਮਿਟ ਨੇ, ਉਹਦੇ ਅਕੋਰਡਿੰਗ ਤੁਹਾਨੂੰ ਫਸਟ ਡੇ ਪ੍ਰੈਪਰੇਸ਼ਨ ਡੇ ਦੇ ਵਿੱਚ ਇੱਕ ਨਰਸਿੰਗ ਕੇਅਰ ਪਲਾਨ ਬਣਾਉਣ ਨੂੰ ਕਿਹਾ ਜਾਂਦਾ, ਜੋ ਈਜ਼ੀ ਹੁੰਦਾ, ਕੋਈ ਇੰਨਾ ਔਖਾ ਨਹੀਂ ਹੁੰਦਾ, ਅਤੇ ਇੰਨਾ ਹੀ ਹੁੰਦਾ। ਫਿਰ ਸੈਕਿੰਡ ਡੇ ਦੀ ਜੇ ਮੈਂ ਗੱਲ ਕਰਾਂ, ਸੈਕਿੰਡ ਡੇ ਦੇ ਵਿੱਚ ਤੁਹਾਨੂੰ ਕੁਛ ਪ੍ਰੋਸੀਜਰਸ ਦਿੱਤੇ ਜਾਂਦੇ ਆ। ਸਮ ਟਾਈਮ ਤਾਂ ਪ੍ਰੋਸੀਜਰਸ ਬਹੁਤ ਈਜ਼ੀ ਹੁੰਦੇ ਆ, ਲਾਈਕ ਤੁਸੀਂ ਸਿਰਫ ਵਾਈਟਲ ਸਾਈਨਸ ਹੀ ਮੈਜਰ ਕਰਨੇ ਆ, ਜਾਂ ਫਿਰ ਤੁਸੀਂ ਬਲੱਡ ਸ਼ੂਗਰ ਵਗੈਰਾ ਦੇਖਣੀ ਆ। ਜੇ ਪੇਸ਼ੈਂਟ ਦੀ ਡਿਜ਼ੀਜ਼ ਕੰਡੀਸ਼ਨ ਦੇ ਰਿਲੇਟਡ ਤੁਸੀਂ ਉਹਨੂੰ ਕੋਈ ਹੈਲਥ ਐਜੂਕੇਸ਼ਨ ਦੇ ਸਕਦੇ ਹੋ, ਜਾਂ ਫਿਰ ਉਹਨਾਂ ਨਾਲ ਤੁਸੀਂ ਕਾਉਂਸਲਿੰਗ ਕਰ ਸਕਦੇ ਹੋ ਪੇਸ਼ੈਂਟ ਨੂੰ। ਅਤੇ ਪੇਪਰ ਈਜ਼ੀ ਹੁੰਦਾ, ਪਰ ਇੱਥੇ ਤੁਹਾਨੂੰ ਬਹੁਤ ਥੋਰੋਲੀ ਮਤਲਬ ਤੁਹਾਨੂੰ ਅਸੈਸ ਕੀਤਾ ਜਾਂਦਾ। ਤੁਹਾਡੀ ਕਮਿਊਨੀਕੇਸ਼ਨ ਸਕਿੱਲਸ, ਤੁਸੀਂ ਪੇਸ਼ੈਂਟ ਨਾਲ ਗੱਲ ਕਿਵੇਂ ਕਰ ਰਹੇ ਹੋ, ਤੁਹਾਡੀ ਲੈਂਗੁਏਜ ਅਸੈਸ ਕੀਤੀ ਜਾਂਦੀ ਆ, ਹੈ ਨਾ। ਤੁਹਾਡੇ ਲਾਈਕ ਜੇ ਤੁਸੀਂ ਕੋਈ ਪ੍ਰੋਸੀਜਰ ਪਰਫੋਰਮ ਕਰ ਰਹੇ ਹੋ, ਤੁਹਾਡੇ ਪ੍ਰੋਪਰ ਹਾਈਜੀਨਿਕ ਜਿਹੜੇ ਪ੍ਰਿੰਸੀਪਲਸ ਤੁਸੀਂ ਫੋਲੋ ਕਰ ਰਹੇ ਹੋ, ਉਹ ਸਭ ਕੁਝ ਦੇਖਿਆ ਜਾਂਦਾ। ਬਟ ਅਗੇਨ ਮੈਂ ਗੱਲ ਕਹੂੰਗੀ ਕਿ ਇੱਦਾਂ ਨਹੀਂ ਹੈ ਕਿ ਬਹੁਤ ਔਖਾ ਆ। ਸਭ ਕੁਝ ਤੁਸੀਂ ਆਲਰੇਡੀ ਨਰਸਿੰਗ ਦੇ ਵਿੱਚ, ਆਪਾਂ 4 ਸਾਲਾਂ ਦੇ ਵਿੱਚ ਜੇ ਅਸੀਂ BSc ਨਰਸਿੰਗ ਕੀਤੀ ਆ ਜਾਂ ਫਿਰ ਅਸੀਂ GNM ਕੀਤੀ ਆ, ਅਸੀਂ ਆਲਰੇਡੀ ਇਹ ਸਾਰੀਆਂ ਚੀਜ਼ਾਂ ਕੀਤੀਆਂ ਹੁੰਦੀਆਂ ਨੇ। ਸਿਰਫ ਸਾਨੂੰ ਲੈਂਗੁਏਜ ਕਰਕੇ ਇਹ ਚੀਜ਼ਾਂ ਔਖੀਆਂ ਲੱਗਦੀਆਂ ਵਾ, ਜਿਹੜੀਆਂ ਹੈ ਵੀ ਨੋਰਮਲ ਹੈ ਇਹ ਚੀਜ਼। ਪਰ ਆਪਾਂ ਇੱਦਾਂ ਨਹੀਂ ਹੈ ਕਿ ਇਹਨਾਂ ਨੂੰ ਚੀਜ਼ਾਂ ਨੂੰ ਅਸੀਂ ਕਰ ਨਹੀਂ ਸਕਦੇ, ਅਸੀਂ ਬਿਲਕੁਲ ਕਰ ਸਕਦੇ ਹਾਂ। ਸਾਨੂੰ ਸਿਰਫ ਇੱਥੇ ਫੋਕਸ ਹੋਣ ਦੀ ਲੋੜ ਆ, ਲੈਂਗੁਏਜ 'ਤੇ ਧਿਆਨ ਦੇਣ ਦੀ ਲੋੜ ਆ, ਅਤੇ ਕੁਛ ਮੈਡੀਕਲ ਟਰਮੀਨੋਲੋਜੀਜ਼ ਨੇ ਜਿਹੜੀਆਂ ਅਸੀਂ ਇੰਡੀਆ, ਜਿਵੇਂ ਹੁਣ ਤੁਸੀਂ, ਮੈਂ ਇਹ ਵੀਡੀਓ ਬਣਾਉਣ ਦਾ ਰੀਜ਼ਨ ਇਹੀ ਆ ਕਿ ਜੇ ਤੁਸੀਂ ਇੰਡੀਆ ਆਓ ਤਾਂ ਲਾਈਕ ਤੁਸੀਂ ਹੁਣ ਜਿਵੇਂ ਨੌਲੇਜ ਲੈ ਰਹੇ ਹੋ ਕਿ ਤੁਸੀਂ ਕਿੱਦਾਂ ਆਪਣੇ ਆਪ ਨੂੰ ਹੁਣੇ ਹੀ ਰੈਡੀ ਕਰ ਸਕਦੇ ਹੋ। ਤੁਸੀਂ ਇਸ ਟਾਈਮ ਜੇ ਲੈਂਗੁਏਜ ਕਰ ਰਹੇ ਹੋ ਤਾਂ ਤੁਸੀਂ ਨਾਲ ਦੀ ਨਾਲ ਟਰਾਈ ਕਰੋ ਮੈਡੀਕਲ ਟਰਮੀਨੋਲੋਜੀ ਨੂੰ ਹੋਰ ਇੰਪਰੂਵ ਕਰਨ ਦਾ। ਜੋ ਤੁਹਾਡੇ ਕੋਲ ਮਤਲਬ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਇੰਟਰਨੈਟ 'ਤੇ, ਗੂਗਲ 'ਤੇ ਸਭ ਕੁਛ ਹੈ। ਸਿਰਫ ਸਾਨੂੰ ਟਾਈਮ ਚਾਹੀਦਾ ਰਿਸਰਚ ਕਰਨ ਵਾਸਤੇ। ਸਾਡਾ ਮਤਲਬ ਜੇ ਅਸੀਂ ਚਾਹੁੰਦੇ ਤਾਂ ਅਸੀਂ ਬਹੁਤ ਕੁਛ ਨੈੱਟ ਤੋਂ ਹੀ ਅਸੀਂ ਦੇਖ ਕੇ ਪੜ੍ਹ ਸਕਦੇ ਹਾਂ। ਅਤੇ ਰੀਜ਼ਨ ਇਹੀ ਆ ਕਿ ਤੁਸੀਂ ਹੁਣ ਹੀ ਸਟਾਰਟ ਕਰ ਦਿਓ ਆਪਣੇ ਆਪ ਨੂੰ ਤਿਆਰ ਕਰਨਾ। ਮੈਡੀਕਲ ਟਰਮੀਨੋਲੋਜੀਜ਼ ਵਗੈਰਾ ਤੁਸੀਂ ਰੀਡ ਕਰੋ, ਆਪਣੀ ਵੋਕੈਬ ਸਟਰੋਂਗ ਕਰੋ, ਅਤੇ ਡੈਫੀਨੇਟਲੀ ਤੁਸੀਂ ਇਹ ਐਗਜ਼ਾਮ ਕਲੀਅਰ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਹਾਂਜੀ, ਪ੍ਰੈਕਟੀਕਲ ਪ੍ਰੂਫਿੰਗ ਦੀ ਆਪਾਂ ਗੱਲ ਕਰ ਰਹੇ ਸੀ, ਪ੍ਰੈਕਟੀਸ਼ਨਲ ਪ੍ਰੂਫਿੰਗ ਦੀ। ਅਤੇ ਤੁਸੀਂ ਫਿਰ ਪ੍ਰੋਸੀਜਰ ਜਿਹੜੇ ਪੇਸ਼ੈਂਟ 'ਤੇ ਪਰਫੋਰਮ ਕਰਦੇ ਆ, ਉਸ ਤੋਂ ਬਾਅਦ ਤੁਹਾਨੂੰ ਕਿਹਾ ਜਾਂਦਾ ਹੈਂਡ ਓਵਰ ਦੇਣ ਲਈ, ਜਿਹਨੂੰ ਜਰਮਨ ਦੇ ਵਿੱਚ ਊਬਰਗਾਵਾ ਕਹਿੰਦੇ ਆ। ਤੁਸੀਂ ਉੱਥੋਂ ਦੀ ਕਿਸੇ ਨਰਸ ਨੂੰ ਹੈਂਡ ਓਵਰ ਦੇਣਾ, ਮਤਲਬ ਪੇਸ਼ੈਂਟ ਦੀ ਜੋ ਸਾਰੀ ਹਿਸਟਰੀ ਤੁਹਾਨੂੰ ਪਤਾ ਹੈ ਨਾ, ਉਹ ਦੱਸਣਾ ਕਿ ਪੇਸ਼ੈਂਟ ਦੀ ਕੀ ਕੰਡੀਸ਼ਨ ਆ। ਤੁਸੀਂ ਪ੍ਰੋਸੀਜਰ ਐਕਸਪਲੇਨ ਕਰਨੇ ਆ, ਮਤਲਬ ਉਹ ਕਰ ਸਕਦੇ ਆ, ਜੋ ਵੀ ਤੁਸੀਂ ਪ੍ਰੋਸੀਜਰ ਕੀਤਾ ਆ ਉਹਨਾਂ ਨੂੰ ਵੀ ਐਕਸਪਲੇਨ ਕਰ ਸਕਦੇ ਆ। ਜਾਂ ਫਿਰ ਤੁਹਾਨੂੰ ਜਿਹੜਾ ਹੈਂਡ ਓਵਰ ਆ ਉਹ PC ਦੇ ਉੱਪਰ ਟਾਈਪ ਕਰਨਾ ਪੈਂਦਾ। ਮੇਰੇ ਕੇਸ ਦੇ ਵਿੱਚ ਮੈਂ PC ਦੇ ਉੱਪਰ ਟਾਈਪ ਕੀਤਾ ਸੀ ਕਿ ਸੋ ਐਂਡ ਸੋ ਪੇਸ਼ੈਂਟ ਸੀਗਾ, ਆ ਮੇਰਾ ਪ੍ਰੋਸੀਜਰ ਸੀ, ਮੈਂ ਇੱਦਾਂ ਮਤਲਬ ਪਰਫੋਰਮ ਕੀਤਾ ਆ, ਜੋ ਪੇਸ਼ੈਂਟ ਦੀ ਕੰਡੀਸ਼ਨ ਸੀ ਉਹ ਆਪਾਂ ਲਿਖ ਸਕਦੇ ਹਾਂ। ਇਹ ਹੁੰਦਾ ਜੀ ਪ੍ਰੈਕਟੀਸ਼ਨਲ ਪ੍ਰੂਫਿੰਗ। ਐਂਡ ਉਸ ਤੋਂ ਬਾਅਦ ਪ੍ਰੈਕਟੀਸ਼ਨਲ ਪ੍ਰੂਫਿੰਗ ਦੇ ਵਿੱਚ ਵੀ ਸੇਮ ਹੀ ਹੁੰਦਾ। ਸੇਮ ਡੇ ਤੁਹਾਨੂੰ ਮਤਲਬ ਸੈਕਿੰਡ ਡੇ ਦੀ ਆਪਾਂ ਗੱਲ ਕਰੀਏ, ਫਸਟ ਡੇ ਤਾਂ ਸਿਰਫ ਤੁਸੀਂ ਨਰਸਿੰਗ ਕੇਅਰ ਪਲਾਨ ਬਣਾ ਕੇ ਆਉਂਦੇ ਹੋ, ਅਤੇ ਸੈਕਿੰਡ ਡੇ ਤੁਸੀਂ ਜਾਂਦੇ ਹੋ ਉੱਥੇ ਜਾ ਕੇ ਸੈਕਿੰਡ ਡੇ ਦੇ ਐਂਡ 'ਤੇ, ਮਤਲਬ ਜਦੋਂ ਤੁਸੀਂ ਸਾਰੇ ਪ੍ਰੋਸੀਜਰ ਵਗੈਰਾ ਐਕਸਪਲੇਨ ਕਰ ਦਿੰਦੇ ਹੋ ਆਫਟਰ ਊਬਰਗਾਵਾ ਐਂਡ ਆਲ, ਕੁਛ 10-15 ਮਿੰਟ ਤੋਂ ਬਾਅਦ ਤੁਹਾਨੂੰ ਰਿਜ਼ਲਟ ਤੁਹਾਡਾ ਦੱਸ ਦਿੰਦੇ ਆ। ਪਰ ਉਸ ਤੋਂ ਪਹਿਲਾਂ ਫਿਰ ਸੈਲਫ ਇਵੈਲੂਏਸ਼ਨ ਕਰਵਾਈ ਜਾਂਦੀ ਹੈ ਕਿ ਤੁਸੀਂ ਕੀ ਗਲਤੀਆਂ ਕੀਤੀਆਂ ਨੇ, ਜਾਂ ਤੁਸੀਂ ਕਿੰਨਾ ਸੋਹਣਾ ਵਧੀਆ ਪਰਫੋਰਮ ਕੀਤਾ ਆਪਣੇ ਅਕੋਰਡਿੰਗ। ਤੁਸੀਂ ਫਿਰ ਉੱਥੇ ਆਪਣੇ ਆਪ ਨੂੰ ਇਵੈਲੂਏਟ ਕਰਨਾ, ਅਤੇ ਜੋ ਵੀ ਤੁਹਾਨੂੰ, ਜੋ ਤੁਸੀਂ ਕੀਤਾ ਆ ਪਰਫੋਰਮ, ਉਹਦੇ ਅਕੋਰਡਿੰਗ ਤੁਸੀਂ ਆਪਣੇ ਆਪ ਨੂੰ ਦੱਸ ਸਕਦੇ ਹੋ ਉੱਥੇ। ਫਿਰ ਥੋੜ੍ਹੇ ਟਾਈਮ ਬਾਅਦ ਉਹ ਤੁਹਾਨੂੰ ਦੱਸ ਦਿੰਦੇ ਆ ਕਿ ਹਾਂਜੀ ਤੁਸੀਂ ਕਲੀਅਰ ਕਰ ਲਿਆ ਪੇਪਰ, ਜਾਂ ਫਿਰ ਤੁਸੀਂ ਫੇਲ ਆ। ਅਤੇ ਇਹਦੇ ਵਿੱਚ ਮੈਂ ਇੱਕ ਚੀਜ਼ ਇੱਥੇ ਐਡ ਕਰੂੰਗੀ ਕਿ ਕੋਈ ਵੀ ਰਿਟਨ ਐਗਜ਼ਾਮ ਨਹੀਂ ਹੁੰਦਾ ਜਰਮਨ ਦੇ ਵਿੱਚ। ਪਹਿਲਾ ਜਿਹੜਾ ਓਰਲ ਪੇਪਰ ਹੁੰਦਾ ਉਹਦੇ ਵਿੱਚ ਵੀ ਤੁਸੀਂ ਕੁਛ ਨਹੀਂ ਲਿਖਣਾ, ਠੀਕ ਹੈ। ਅਤੇ ਜਿਹੜਾ ਪ੍ਰੈਕਟੀਸ਼ਨਲ ਪ੍ਰੂਫਿੰਗ ਹੁੰਦਾ, ਇਹਦੇ ਵਿੱਚ ਸਿਰਫ ਤੁਸੀਂ ਇੱਕ ਨਰਸਿੰਗ ਕੇਅਰ ਪਲਾਨ ਬਣਾਉਣਾ, ਜਿਹਨੂੰ ਜਰਮਨ ਦੇ ਵਿੱਚ ਸਿਸ ਕਹਿੰਦੇ ਆ। ਅਤੇ ਕੁਛ ਫਲੇਗਰੇਸ਼ਮਾਸਨਾਮੇ ਹੁੰਦੇ ਆ, ਮਤਲਬ ਜੋ ਤੁਹਾਡੇ ਇਹ ਵੀ ਨਰਸਿੰਗ ਕੇਅਰ ਪਲਾਨ ਦੇ ਅੰਡਰ ਹੀ ਆ ਜਾਂਦਾ। ਮਤਲਬ ਬਹੁਤ ਟਫ ਨਹੀਂ ਹੈਗਾ, ਬਹੁਤ ਈਜ਼ੀ ਵੀ ਨਹੀਂ ਹੈਗਾ, ਪਰ ਹਾਂ ਤੁਸੀਂ ਕਰ ਸਕਦੇ ਹੋ ਕਲੀਅਰ ਜੇ ਤੁਸੀਂ ਪ੍ਰੋਪਰ ਟਾਈਮ ਦਿਓਗੇ। ਤੁਹਾਡੇ ਕੋਲ ਇੱਥੇ ਟਾਈਮ ਆ ਕੇ ਪ੍ਰੈਪਰੇਸ਼ਨ ਕਰਨ ਵਾਸਤੇ ਤੁਹਾਨੂੰ ਗਾਈਡੈਂਸ ਦਿੱਤੀ ਜਾਂਦੀ ਆ, ਤੁਹਾਨੂੰ ਪ੍ਰੋਪਰ ਨੋਟਸ ਪ੍ਰੋਵਾਈਡ ਕੀਤੇ ਜਾਂਦੇ ਆ। ਐਂਡ ਇਹ ਹੈ ਸਾਰਾ, ਦਿਸ ਇਜ਼ ਆਲ ਅਬਾਊਟ ਕੈਂਥਨੀਜ਼ ਪ੍ਰੂਫਿੰਗ।
ਹੈ ਨਾ। ਜੇ ਤੁਹਾਨੂੰ ਲੱਗਦਾ ਕਿ ਹੋਰ ਵੀ ਕੋਈ ਕੁਐਸਚਨਸ ਹੈਗੇ ਆ ਤੁਹਾਡੇ ਇਸ ਟੌਪਿਕ ਨੂੰ ਲੈ ਕੇ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸੋ, ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਕਵਰ ਅਪ ਕਰਨ ਦੇ ਲਈ। ਤੇ ਥੈਂਕ ਯੂ ਸੋ ਮੱਚ ਵੀਡੀਓ ਨੂੰ ਪ੍ਰੋਪਰ ਦੇਖਣ ਦੇ ਲਈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ, ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਥੈਂਕ ਯੂ ਸੋ ਮੱਚ। ਸਤਿ ਸ਼੍ਰੀ ਅਕਾਲ।